ਫਲੋਟ ਵਿੱਚ ਡੀਪੂ ਹੋਲਡਰਾਂ ਦੇ ਖਿਲਾਫ ਕਣਕ ਦੀ ਵੰਡ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਗਿਆ। ਗੱਲਬਾਤ ਕਰਦੇ ਹਾਂ, ਖੜੇ ਹੋ ਜਾਓ जी। की है खालसा जी? ये धरना वेखो जी, एक पासे तो अपने पंजाब के माणयोग मुख्यमंत्री साहब कहते सी अफसर तुहाडा काम पिंडा च करनाया करनगे, घरां च तुहाडा तुहानू किते जाण दी लोड़ नहीं पैणी, कि अफसर तुहाडे घरां च तुहाडे पिंडां च तुहाडे सत्थां जाके तुहाडे महल्लियां जाके तुहाडा काम करनगे। वह है कथनी, वह बोलने मान साहब के मुख्यमंत्री साहब के, तो जिहड़ी असल सच्चाई है, ग्राउंड सच्चाई है, वह ये है कि गरीबा की जिहड़ी माणयोग प्रधानमंत्री मोदी ने जिहड़ी कणक भेजी है, वह भी मान सरकार गरीबा नूं दे के राजी नहीं। और दूजी गल है, कुछ दो तीन डीपू होल्डर ने पिछले समय तो लैके अज तक टूडे तक दो तीन डीपू होल्डर ने सारे शहर से कब्जा किया होया। दो तीन इंस्पैक्टर मिली भुगत नाल जो एफ सी आई विखे कणक दे विच जो कपला दिनों दिन वध रहा है, वह अज सड़क के उत्तर आया है। इस करके गरीब अज गरीब जनता है जी, धक्के धक्के खान से परेशान हो गई और धरना लाने मजबूर हो गई है। ये जो प्रोटेस्ट है, यदा कोई थोड़े न गलबात हुई है? प्रशासन ने थोड़े न गलबात की है? कोई भी इनू खत्म कर दिता, क्योंकि लोग खज्जल हो रहे हैं काफ़ी। लोग खज्जल हो रहे हैं, वेखो पहला तो असं आम जे लोग खज्जल हो रहे हैं उन्होंने तो असं माफ़ी चाहते हैं, पर किते ना किते जिहड़े लोग है ये भी इस समझते हैं कि गरीब जिहड़ा गरीब इंसान होंदा है उस तो मैं लगता है धरने तो इलावा उनके कोल कुछ हल नहीं होंदा। और छेती किते कोई भी इंसान ये नहीं कहता भी साढ़े करके कोई खज्जल होवे, पर लोग मजबूर हो चुके ने। वेखो गरीब इंसान जिहड़ा गरीब परिवार तो बिलोंग करता है, वह 300 रुपए की दिहाड़ी 400 की दिहाड़ी करता है, वह सवेरे 5 बजे 6 बजे लाइन च लगता है और शाम 5 बजे खाली हथी आपके घर परत जाता है। इस करके तकरीबन 2 या 3 महीने तो जी नाकामी है जो सरकार की चल रही है जी, वो जो आज सड़क आज आ गई है जी। ये भी कहा जा रहा है भी जी नवी ऑनलाइन स्कीम जारी की गई है, मशीन ही नहीं है, जिन्हें डीपू ने उन्हें मशीन नहीं, मशीनों लोग उड़ीकते रहेंगे है। हुण वेखो जी, मेरी बेनती सुनो खालसा जी, तुम बड़े सीनियर पत्रकार हो, पहली सूची तुहाडा नाम आता है, हुण जिहड़ा मशीनों का इंतजाम है वो तो सरकार ने करना जी, गरीब जनता ने तो करना नहीं। वेखो जी, ठीक है ना जी। दूजी गल है जी, मैं बड़े पुराने बड़े पहले की गल करता, पिछली सरकार वेले कांग्रेस सरकार वेले दी 3-4 डिपू होल्डर से जे तरीके रेड की जाए तो उन्होंने अंदरों बहुत कुछ बरामद होगा। 2-3 इंस्पैक्टर की मिली भुगत इन्ना कपला होया जी, इस गल की मैं छोटी नाल गल कह सकता जी। एक भाजपा वालों एक निगरान कमेटी भी बनाई गई सी, जिहड़ी प्रधानमंत्री योजना तहत कणक वंडी जाती है उहदी निगरान कमेटी भी बनाई जाती, असी समय समय उस कमेटी नाल संपर्क भी करते रहे हैं। तुहानूं लगता नहीं भी वह ढिल करके अज के हालात जिहड़े बन गए जी? नहीं, ढिल की गल मैं जिवें तुहानूं पहलां कह चुके हैं, 2-3 डिपू होल्डर इत्थे ईवन कि खालसा जी तुहानूं तुहाडे भी नोटिस होगा, पहलां एक प्रोपर कोटा सीगा भी आ फलाने डिपू का इन्ना कोटा, फलाने डिपू का इन्ना कोटा है, पर वो हुण कोटा खत्म कर दिता गया है। किसी नूं 50 क्विंटल की कोटा है, किसी को 2000 क्विंटल का कोटा है जी, जिनी देर कोटा भी बराबर नहीं हुंदा तो लोग खज्जल खराबे भी होंदे रहेंगे जी। किनूं कसूरवार मानते हो? मेन जिहड़ा कसूरवार स्थानक डिपू होल्डर ने महकमा जां पंजाब सरकार की नलैकी है? वेखो जी, नलैकी जदों हुंदी है ना जी वह उत्तों लैके थलो तक हुंदी है जी, पर मैं वेखो जी एक छोटा जिहा भाजपा का नुमाइंदा होने के नाते मैं तुहानूं एक गल क्लीयर कट कह देना चाहुंदा, दुबारा मैं उस गल ते आना, 2-3 डिपू होल्डर और 2-3 जिहड़े इत्थों दे इंस्पैक्टर विच रले हुए है उन्हां दी मिली भुगत नाल जो अज आम जनता खराब हो रही है जी। डिपू होल्डर की किते ना किते पहला भी आवाज़ उठती रही है भी राशन वंड नूं लैके समय समय जिहड़ी राशन घट दिता जांदा जां खज्जल किया जांदा, ते हुण जिहड़ी मंग उठ रही है भी जिहड़े चहेते लोग ने अपने सिफारशी लोग ने उन्हां नूं जां पर्चियां कट दित्तियां जांदियां, साडे नाल ओह लोग भी खड़े ने, ज्ञान सिंह तुहाडा नाम है, इह बंदा नलकियां दा बोरां दा काम करदा दिहाड़ीदार बंदा हैगा, किन्ने दिन हो गए तुहानूं कणक लैणे? सानूं 7 दिन हो गए जी जेड़े खांदे नूं, कदे उस डिपू ते जांदे आ कदे उस ते जांदे आ, ते पर्चियां पहलां कटवांदे आ, जदों सानूं कहिंदे आ जाओ सोमवार ऐतवार नूं पर्चियां कट्टियां हुंदियां, जदों जांदे आ कहिंदे कोटा खत्म हो गया साडे कोले, ठीक है जी। ਇਹ ਪਹਿਲਾਂ ਇਹਨਾਂ ਦੇ ਘਰ ਜਾ ਕੇ ਆਪਣੀਆਂ ਪਰਚੀਆਂ ਕੱਟ ਲੈਂਦੇ ਆ, ਉਦੋਂ ਬਾਅਦ 100 ਬੰਦੇ ਨੂੰ ਪਰਚੀ ਕੱਟ ਕੇ ਕਹਿ ਦਿੰਦੇ ਕੋਟਾ ਖਤਮ ਹੈ। ਅਸੀਂ ਸਵੇਰ ਦੇ 4-4, 5-5 ਵਜੇ ਬੈਠੇ, ਕਿੰਨੇ ਦਿਨ ਹੋ ਗਏ? 5-6 ਦਿਨ, 6-6 ਦਿਨ ਹੋ ਗਏ, ਸਾਰੇ ਡਿਪੂਆਂ ਧੱਕੇ ਖਾ ਕੇ ਆਉਣੇ ਆ।
डिपो वाला कहिंदा साडे कोल थोड़ा जिहा कोटा हैगा आ जाओ कोई जदों असीं उहनां कोल जांदे आ कहिंदे मशीन चल गई जी असीं किधर जाइए दसो सानूं नहीं साडा तां इक्को हद होना चाहिए भी ज़्यादा जिवें पहला वार्ड वार्ड चलता सी कम ज़्यादा वार्ड वार्ड चले ठीक है जी ते जां मतलब कि जिन्हें असी हूँ डिपो ते नहीं जाना जिन्हें धरने से बैठे सारे नहीं इतने ज़्यादा कार्ड फट के इतने पर्चियां कट देन सानू मंजूर अस धरने चक लें ठीक है। मैं ये कहना चाहूँगा जी इन्हां जनता की जिहड़ी समस्या ये अज जां कल दी जां दस दिन की है पर मेरा प्रूफ है मैं अज 2017 तो बाद मैं ना पैसे वाली और ना ही फ्री वाली कणक मिल रही है। अज मेरी इंस्पैक्टर नाल गल हुई है उन्हें बिल्कुल निल जवाब दिता कि तैनू कणक नहीं मिलेगी तेरा कार्ड कढ चुक्या कट्टिया तो कार्ड बनाएगा कौन किराए तो मेरा मकान है 2000 रुपया मेरा किराया तीन मेरे बच्चे सैकल पर मैं काम करदा बोलो ये कार्ड कौन चलाएगा इन्हों की समस्या अज की है मेरी 6 साल की है प्रूफ मैं दे रहा बिल्कुल जी ये 2017 सामने आ रहा जी 2017 सितंबर के कटिया गया अज बिल्कुल मैं उत्थे जाके फूड सप्लाई इंस्पैक्टर गल की मेरी आ समस्या कहिंदा तैनू कणक बिल्कुल नहीं मिलेगी तेरा कार्ड कढ चुक्या ना पैसे वाली और ना ही फ्री वाली मेरी मिसेज है जो 2 सालों तो बीमार पई है सैकल तो मेरा काम है तीन मेरे बच्चे हैं मकान मेरा किराए पर है मेरा सर्वे कर लो अगर मेरी एक गल भी पॉइंट भी वीक निकले गलत निकले मैं बिल्कुल डिपो तो नहीं जाऊँगा ना फूड सप्लाई दफ्तर के जाऊँगा। मेरा घर जी सच्चा सौदा रोड से गुरुद्वारा भाई जगता जी बैक साइड के बिल्कुल नाल मेरा गेट है जी मिले हो मैडम का इतने बैठा हों दफ्तर इंचार्ज मैडम दो मैडम फूड सप्लाई दफ्तर के बैठिया से जो मैंने किसी ने दसिया कि मेन ओह ने उन्होंने भी यही जवाब दिता कि तुहाडा कार्ड कटिया तुहानू कणक नहीं मिलेगी डिपो वाला कहिंदा दफ्तर जाओ दफ्तर वाले कहिंदे डिपो ते जाओ इन्हां चक्करां दे विच मेरे बूट चप्पलां जराबां सब खत्म हो चुके ने। मेरे कहने का मतलब यह है भी MLA मलोड़ दी डॉक्टर बलजीत कौर ने उन्होंने दफ्तर खोलिया वो कहते साडे कोले शिकायतां ला के लेके आओ असी हल करांगे इस गल की मैं तुहानू माफी चाहना मैं उन्होंने बिल्कुल नहीं मिलिया पर अज मैं एक दो जन गल जरूर की है भी मैं उन्होंने मिलना कितने मिलेंगे इन्नी गल उन्होंने तक मेरी है। मनजीत कौर नसीत वाली गली डॉक्टर रणधीर वाली गली सानू 15 दिन हो गए सानू कणक नहीं मिलनी पेगी असी सुबह 4 बजे तो जाने घंटा 2 घंटे होया चल पर्चियां कट देन पर साडी सुनवाई नहीं हुंदी कह दिंदे कोटा पूरा हो गया जदों असीं पहुंच जांदे आ उदों कोटा किवें पूरा हो जांदा है इन्नी दुनिया नाल हैगी है इन्हां दे कोटे सारे दे पूरे हो जांदे आ क्यों साडे वास्ते नहीं हैगा कुछ की कारण मानदे हो क्यों ऐ खज्जल हुंदा क्योंकि लोक कई कहंदे सानूं मिल जा रही है सानूं नहीं मिलेगी इन्ने जणे असीं खड़े 3 दिन हो गए सानूं हफ्ता 15 दिन असीं कहंदे उधरों मिल जाऊ उधरों मिल जाऊ उधरों किसे पासे भी नहीं सानूं मिलदी पई कटका कणक दिती जावे ते किसे दा भी टाइम वेस्ट ना होवे जो कि सरकार आ चंगी बन जावे पर्चियां पहला कटवा देंदे ने जिन्हां दी जान पहचान हुंदी उहनां दीआं पर्चियां कटवा देंदे जिहड़े लाइनां च खड़े हुंदे ओह बस खड़े रहि जांदे कोटा पूरा हो जांदा उहनां दा मेरा नाम गुरमीत कौर है जी मैं रूपनगर की वासी हाँ मलोड़ की तो जो भी किसी भी डिपू तो जाइए आप का डिपो नहीं है किसी भी जाइए ऐ कहते ऑनलाइन सिस्टम हैगा कितने भी कटवाओ परची जे एक डिपू तो दूजे डिपू तो जाने तो तुम आप दे डिपू तो कटवाओ परची आप दे डिपू को जाने तो ऐ कहते सरकार को पूछो भी ऑनलाइन सिस्टम क्यों कराया फिलहाल तो सारी लेडीजां सारे मजदूर भाइयां तंग कर रखिया सरकार ने हुण तुसीं हालात देख लो 4-4 बजे लेडीज निकल सकदी आ घरों बाहर एडे एडे जवाकां नूं छड़ के साडी मांग एको ही है कणक देनी है सरकार ने गरीब बंदे नूं दिओ ते ऑनलाइन सिस्टम बंद करो पहली गल तो आ है जिहड़े साडे डिपो आप दे जिथे जिथे लगे है ओना ओना नूं दे दे उत्थे उत्थे दे दे साडी कोई मांग नहीं है कि राशन कार्ड जिथे लग्या जी ना जिस डिपो ते मेरा राशन कार्ड लग्या मैनूं कणक उत्थे ही मिलनी चाहीदी है जी असीं ऑनलाइन दे चक्कर च ओहदे कोल नहीं जाणा ओह कहिंदा कोटा खत्म हो गया जिहड़े माड़ा बोलदे ओह वखरा आवाज उठती रही है राशन वंड नूं लैके समय समय जिहड़ी राशन कट दिता जांदा ज
ਜਾਂ ਖੱਜਲ ਕੀਤਾ ਜਾਂਦਾ ਤੇ ਹੁਣ ਜਿਹੜੀ ਮੰਗ ਇਹ ਉੱਠ ਰਹੀ ਆ ਵੀ ਜਿਹੜੇ ਚਹੇਤੇ ਲੋਕ ਨੇ ਆਪਣੇ ਸਿਫਾਰਸ਼ੀ ਲੋਕ ਨੇ ਉਹਨਾਂ ਨੂੰ ਜਾਂ ਪਰਚੀਆਂ ਕੱਟ ਦਿੱਤੀਆਂ ਜਾਂਦੀਆਂ ਸਾਡੇ ਨਾਲ ਉਹ ਲੋਕ ਵੀ ਖੜੇ ਨੇ ਗਿਆਨ ਸਿੰਘ ਤੁਹਾਡਾ ਨਾਮ ਇਹ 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 ਬੰਦਾ ਨਲਕਿਆਂ ਦਾ ਬੋਰਾਂ ਦਾ ਕੰਮ ਕਰਦਾ ਦਿਹਾੜੀਦਾਰ ਬੰਦਾ ਹੈਗਾ ਕਿੰਨੇ ਦਿਨ ਹੋ ਗਏ ਤੁਹਾਨੂੰ ਕਣਕ ਲੈਣ ਸਾਨੂੰ 7 ਦਿਨ ਹੋ ਗਏ ਜਿਹੜੇ ਖਾਂਦੇ ਨੂੰ ਕਦੇ ਉਸ ਦੀ ਪੂਰੇ ਜਾਂਦੇ ਕਦੇ ਉਸ ਤੇ ਜਾਂਦੇ ਆ ਤੇ ਪਰਚੀਆਂ ਪਹਿਲਾਂ ਕੱਟ ਦਿੰਦੇ ਜਦੋਂ ਸਾਨੂੰ ਕਹਿੰਦੇ ਆ ਜਾਓ ਤਿੰਨ 6 ਸੋਮਵਾਰ ਐਤਵਾਰ ਨੂੰ ਪਰਚੀਆਂ ਕੱਟੀਆਂ ਹੁੰਦੀਆਂ ਜਦੋਂ ਜਾਂਦੇ ਆ ਕਹਿੰਦੇ ਕੋਟਾ ਖਤਮ ਹੋ ਗਿਆ ਸਾਡੇ ਕੋਲੇ ਠੀਕ ਆ ਜੀ ਇਹ ਪਹਿਲਾਂ ਇਹਨਾਂ ਨੇ ਘਰ ਘਰ ਜਾ ਕੇ ਆਪਣੀਆਂ ਪਰਚੀਆਂ ਕੱਟ ਲੈਂਦੇ ਆ ਉਦੋਂ ਬਾਅਦ 100 ਬੰਦੇ ਨੇ ਪਰਚੀ ਕੱਟ ਕੇ ਕਹਿੰਦੇ ਜੀ ਕੋਟਾ ਖਤਮ ਹੈ ਅਸੀਂ ਸਵੇਰ ਦੇ 4-4, 5-5 ਵਜੇ ਦੇ ਬੈਠੇ ਕਿੰਨੇ ਦਿਨ ਹੋ ਗਏ 5-6 ਦਿਨ ਹੋ ਗਏ ਸਾਰੇ ਡਿਪੂਆਂ ਧੱਕੇ ਖਾ ਕੇ ਆਉਣੇ ਆ ਇਹ ਡਿਪੂ ਵਾਲਾ ਕਹਿੰਦਾ ਸਾਡੇ ਕੋਲ ਥੋੜ੍ਹਾ ਜਿਹਾ ਕੋਟਾ ਹੈਗਾ ਆ ਜਾਓ ਕੋਈ ਜਦੋਂ ਅਸੀਂ ਉਹਨਾਂ ਕੋਲ ਜਾਂਦੇ ਹਾਂ ਕਹਿੰਦੇ ਮਸ਼ੀਨ ਚੱਲ ਗਈ ਜੀ ਅਸੀਂ ਕਿੱਧਰ ਜਾਈਏ ਦੱਸੋ ਸਾਨੂੰ ਨਹੀਂ ਸਾਡਾ ਤਾਂ ਇੱਕੋ ਹੱਥ ਹੋਣਾ ਚਾਹੀਦਾ ਵੀ ਜ਼ਿਆਦਾ ਜਿਵੇਂ ਪਹਿਲਾਂ ਵਾਰਡ ਵਾਰਡ ਚੱਲਦਾ ਸੀ ਕੰਮ ਜ਼ਿਆਦਾ ਵਾਰਡ ਵਾਰਡ ਚੱਲੇ ਠੀਕ ਆ ਜੀ ਅਤੇ ਜਾਂ ਮਤਲਬ ਕਿ ਜਿੰਨੇ ਅਸੀਂ ਹੁਣ ਡਿਪੂਆਂ 'ਤੇ ਨਹੀਂ ਜਾਣਾ ਜਿੰਨੇ ਧਰਨੇ ਦੇ ਬੈਠੇ ਸਾਰਿਆਂ ਦੀਆਂ ਇੱਥੇ ਜ਼ਿਆਦਾ ਕਾਰਡ ਫੜ ਕੇ ਇੱਥੇ ਪਰਚੀਆਂ ਕੱਟ ਦੇਣ ਸਾਨੂੰ ਮਨਜ਼ੂਰ ਅਸੀਂ ਧਰਨਾ ਚੱਕ ਲੈਂਦੇ ਹਾਂ ਠੀਕ ਆ ਮੈਂ ਇਹ ਕਹਿਣਾ ਚਾਹੂੰਗਾ ਜੀ ਇਹਨਾਂ ਜਨਤਾ ਦੀ ਜਿਹੜੀ ਸਮੱਸਿਆ ਇਹ ਅੱਜ ਜਾਂ ਕੱਲ੍ਹ ਦੀ ਜਾਂ 10 ਦਿਨਾਂ ਦੀ ਹੈ ਪਰ ਆਹ ਮੇਰਾ ਪਰੂਫ ਹੈ ਮੈਂ ਅੱਜ 2017 ਤੋਂ ਬਾਅਦ ਮੈਨੂੰ ਨਾ ਪੈਸੇ ਵਾਲੀ ਔਰ ਨਾ ਹੀ ਫ੍ਰੀ ਵਾਲੀ ਕਣਕ ਮਿਲ ਰਹੀ ਹੈ ਅੱਜ ਮੇਰੀ ਇੰਸਪੈਕਟਰ ਨਾਲ ਗੱਲ ਹੋਈ ਹੈ ਉਹਨੇ ਬਿਲਕੁਲ ਨਿਲ ਜਵਾਬ ਦਿੱਤਾ ਕਿ ਤੈਨੂੰ ਕਣਕ ਨਹੀਂ ਮਿਲੇਗੀ ਤੇਰਾ ਕਾਰਡ ਕੱਢ ਚੁੱਕਿਆ ਕੱਟਿਆ ਤੇ ਕਾਰਡ ਬਣਾਏਗਾ ਕੌਣ ਕਿਰਾਏ ਤੇ ਮੇਰਾ ਮਕਾਨ ਹੈ 2000 ਰੁਪਇਆ ਮੇਰਾ ਕਿਰਾਇਆ 3 ਮੇਰੇ ਬੱਚੇ ਸਾਈਕਲ ਤੇ ਮੈਂ ਕੰਮ ਕਰਦਾ ਬੋਲੋ ਇਹ ਕਾਰਡ ਕੌਣ ਚਲਾਏਗਾ ਇਹਨਾਂ ਦੀ ਸਮੱਸਿਆ ਅੱਜ ਦੀ ਹੈ ਮੇਰੀ 6 ਸਾਲਾਂ ਦੀ ਹੈ ਪ੍ਰੂਫ ਮੈਂ ਦੇ ਰਿਹਾ ਬਿਲਕੁਲ ਜੀ ਕਿੰਨੇ ਚਿਰ ਤੋਂ ਕੱਟਿਆ ਹੈਗਾ ਇਹ 2017 ਸਾਹਮਣੇ ਆ ਰਿਹਾ ਜੀ ਠੀਕ ਹੈ 2017 ਸਤੰਬਰ ਦੇ ਵਿੱਚ ਕੱਟਿਆ ਗਿਆ ਤੇ ਇਹ ਤੁਸੀਂ ਮਿਲੇ ਹੋ ਹੁਣ ਸਰਕਾਰ ਜਿਹੜੇ ਉੱਥੇ ਨੁਮਾਇੰਦੇ ਬੈਠੇ ਨੇ ਆਮ ਆਦਮੀ ਪਾਰਟੀ ਅੱਜ ਬਿਲਕੁਲ ਮੈਂ ਉੱਥੇ ਜਾ ਕੇ ਫੂਡ ਸਪਲਾਈ ਇੰਸਪੈਕਟਰ ਨਾਲ ਗੱਲ ਕੀਤੀ ਮੇਰੀ ਆ ਸਮੱਸਿਆ ਕਹਿੰਦਾ ਤੈਨੂੰ ਕਣਕ ਬਿਲਕੁਲ ਨਹੀਂ ਮਿਲੇਗੀ ਤੇਰਾ ਕਾਰਡ ਕੱਢ ਚੁੱਕਿਆ ਨਾ ਪੈਸੇ ਵਾਲੀ ਔਰ ਨਾ ਹੀ ਫ੍ਰੀ ਵਾਲੀ ਮੇਰੀ ਮਿਸਜ ਹੈ ਜੋ 2 ਸਾਲਾਂ ਤੋਂ ਬਿਮਾਰ ਪਈ ਹੈ ਸਾਈਕਲ 'ਤੇ ਮੇਰਾ ਕੰਮ ਹੈ 3 ਮੇਰੇ ਬੱਚੇ ਆ ਮਕਾਨ ਮੇਰਾ ਕਿਰਾਏ 'ਤੇ ਹੈ ਮੇਰਾ ਸਰਵੇ ਕਰ ਲਓ ਅਗਰ ਮੇਰੀ ਇੱਕ ਗੱਲ ਵੀ ਪੁਆਇੰਟ ਵੀ ਵੀਕ ਨਿਕਲੇ ਗਲਤ ਨਿਕਲੇ ਮੈਂ ਬਿਲਕੁਲ ਡਿਪੂ 'ਤੇ ਨਹੀਂ ਜਾਊਂਗਾ ਨਾ ਫੂਡ ਸਪਲਾਈ ਦਫ਼ਤਰ ਦੇ ਵਿੱਚ ਜਾਊਂਗਾ ਕਿਹੜੇ ਪਾਸੇ ਰਹਿੰਦੇ ਮੇਰਾ ਘਰ ਜੀ ਸੱਚਾ ਸੌਦਾ ਰੋਡ 'ਤੇ ਗੁਰਦੁਆਰਾ ਭਾਈ ਜਗਤਾ ਜੀ ਬੈਕ ਸਾਈਡ ਦੇ ਬਿਲਕੁਲ ਨਾਲ ਮੇਰਾ ਗੇਟ ਹੈ ਜੀ ਤੁਸੀਂ ਮਿਲੇ ਹੋ ਮੈਡਮ ਦਾ ਇੱਥੇ ਇਹ ਬੈਠਾ ਹੁੰਦਾ ਦਫ਼ਤਰ ਇੰਚਾਰਜ ਮੈਡਮ ਦੋ ਮੈਡਮਾਂ ਫੂਡ ਸਪਲਾਈ ਦਫ਼ਤਰ ਦੇ ਵਿੱਚ ਬੈਠੀਆਂ ਸੀ ਜਦੋਂ ਮੈਨੂੰ ਕਿਸੇ ਨੇ ਦੱਸਿਆ ਕਿ ਮੇਨ ਉਹ ਨੇ ਉਹਨਾਂ ਨੇ ਵੀ ਇਹੀ ਜਵਾਬ ਦਿੱਤਾ ਕਿ ਤੁਹਾਡਾ ਕਾਰਡ ਕੱਟਿਆ ਤੁਹਾਨੂੰ ਕਣਕ ਨਹੀਂ ਮਿਲੇਗੀ ਡਿਪੂ ਵਾਲਾ ਕਹਿੰਦਾ ਦਫ਼ਤਰ ਜਾਓ ਦਫ਼ਤਰ ਵਾਲੇ ਕਹਿੰਦੇ ਡਿਪੂ ਤੇ ਜਾਓ ਇਹਨਾਂ ਚੱਕਰਾਂ ਦੇ ਵਿੱਚ ਮੇਰੇ ਬੂਟ ਚੱਪਲਾਂ ਜਰਾਬਾਂ ਸਭ ਖਤਮ ਹੋ ਚੁੱਕੇ ਨੇ ਮੇਰੇ ਕਹਿਣ ਦਾ ਮਤਲਬ ਇਹ ਆਇਆ ਵੀ MLA ਮਲੋੜ ਦੀ ਡਾਕਟਰ ਬਲਜੀਤ ਕੌਰ ਨੇ ਉਹਨਾਂ ਨੇ ਦਫ਼ਤਰ ਖੋਲਿਆ ਉਹ ਕਹਿੰਦੇ ਸਾਡੇ ਕੋਲੇ ਸ਼ਿਕਾਇਤਾਂ ਲਾ ਕੇ ਲੈ ਕੇ ਆਓ ਅਸੀਂ ਹੱਲ ਕਰਾਂਗੇ ਤੁਸੀਂ ਗਏ ਹੋਵੇ ਇਸ ਗੱਲ ਦੀ ਮੈਂ ਤੁਹਾਨੂੰ ਮਾਫੀ ਚਾਹਨਾ ਮੈਂ ਉਹਨਾਂ ਨੂੰ ਬਿਲਕੁਲ ਨਹੀਂ ਮਿਲਿਆ ਪਰ ਅੱਜ ਮੈਂ 1-2 ਜਣਾਂ ਨਾਲ ਗੱਲ ਜ਼ਰੂਰ ਕੀਤੀ ਆ ਵੀ ਮੈਂ ਉਹਨਾਂ ਨੂੰ ਮਿਲਣਾ ਕਿੱਥੇ ਮਿਲਾਂਗੇ ਇੰਨੀ ਗੱਲ ਉਹਨਾਂ ਤੱਕ ਮੇਰੀ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ ਜਿੰਨੇ ਵੀ ਲੋਕ ਨੇ ਇਹ ਜਿਹੜੀ ਕਣਕ ਡਿਪੂਆਂ ਤੋਂ ਨਹੀਂ ਮਿਲ ਰਹੀ ਖੱਜਲ ਖੁਆਰੀ ਇਹਨਾਂ ਦੀ ਕਈ ਦਿਨਾਂ ਤੋਂ ਹੋ ਰਹੀ ਹੈ ਅਖੀਰ ਜਿਹੜੇ ਅੱਕ ਕੇ ਅੱਜ ਨੈਸ਼ਨਲ ਹਾਈਵੇ ਜਿਹੜੀ ਦਿੱਲੀ ਮਲੋਟ ਨੈਸ਼ਨਲ ਹਾਈਵੇ 'ਤੇ ਇਹਨਾਂ ਨੇ ਜਾਮ ਲਾਇਆ ਹੋਇਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੰਮਾ ਇਕੱਠ ਜਿਹੜਾ ਹੈਗਾ ਜਿਹੜਾ ਲੰਮੀਆਂ ਲਾਈਨਾਂ ਲੱਗੀਆਂ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਜਾਮ ਹੋਇਆ ਪਿਆ ਲੋਕ ਖੱਜਲ ਹੋ ਰਹੇ ਹੈ ਪਰ ਇਹਨਾਂ ਦਾ ਕਹਿਣਾ ਵੀ ਅਸੀਂ ਵੀ ਕਈ ਦਿਨਾਂ ਤੋਂ ਖੱਜਲ ਹੋ ਰਹੇ ਹਾਂ ਕਿਉਂਕਿ ਸਰਕਾਰ ਬਦਲੀ ਹੈ ਪਰ ਵਿਭਾਗਾਂ ਦੇ ਕੰਮਕਾਰ ਦਾ ਤਰੀਕਾ ਨਹੀਂ ਬਦਲਿਆ ਜਿਸ ਕਰਕੇ ਅਖੀਰ ਇਹਨਾਂ ਲੋਕਾਂ ਨੂੰ ਸੜਕਾਂ 'ਤੇ ਆਉਣ ਲਈ ਮਜਬੂਰ ਹੋਣਾ ਪਿਆ ਔਨਲਾਈਨ ਸਿਸਟਮ ਬੰਦ ਹੋਣਾ ਚਾਹੀਦਾ ਜੀ ਪਰਚੀਆਂ ਘਰੇ ਘਰੇ ਕੱਢਦੇ ਤੇ ਗਰੀਬਾਂ ਦੀ ਕੋਈ ਨਹੀਂ ਕਰਦਾ ਤੁਸੀਂ ਕੱਲ ਮੇਰੇ ਕੋਲੇ ਗਏ ਸੀਗੇ ਠੀਕ ਹੈ ਨਾ ਹਾਂਜੀ ਤੁਹਾਨੂੰ ਮੈਂ 1 ਦਿਨ ਦਾ ਟਾਈਮ ਦਿੱਤਾ ਸੀ ਅੱਜ ਦਾ ਦਿਨ ਵੀ ਮੈਨੂੰ ਟਾਈਮ ਦਿਓ ਤੇ ਪਰਸੋਂ ਮੈਂ ਜਾ ਕੇ ਸਾਰੇ ਡਿਪੂ ਹੋਲਡਰਾਂ ਨੂੰ ਚੈੱਕ ਕਰੂੰਗੀ ਹਾਂਜੀ ਠੀਕ ਹੈ ਤੁਹਾਡੇ ਨਾਲ 4-5 ਬੰਦੇ ਲੈ ਕੇ ਚਾਰ-ਪੰਜ ਬੰਦੇ ਤੁਹਾਡੇ ਦੇ ਨਾਲ ਮੇਰੇ ਗਲ ਪਏ ਰਤੀ ਨਾਲ ਲੈ ਕੇ ਆਪਾਂ ਸਾਰਾ ਤੁਹਾਡਾ ਨਿਪਟਾਰਾ ਕਰਾਂਗੇ ਬਹੁਤ ਗਾਲਾਂ ਕੱਢੀਆਂ ਤੁਸੀਂ ਪਰ ਉਹ ਚੀਜ਼ ਨੂੰ ਦੇਖਿਆ ਨਹੀਂ ਤੁਸੀਂ ਅੱਜ ਆ 15-15 ਦਿਨ ਤੱਕ ਦਿਓਗੇ ਦਿਹਾੜੀਆਂ ਮਾਰੇ ਕਿੰਨਾ ਕਿ ਦਿੱਤੀ ਤੁਸੀਂ ਕੱਲ ਹੀ ਆਏ ਸਾਡੀ ਦਿਹਾੜੀ ਮਾਰੇ ਆਏ ਬੰਦੇ ਸਾਡੇ ਕੋਲ ਤਾਂ ਤੁਸੀਂ ਕੱਲ ਹੀ ਗਏ ਕੱਲ ਹੀ ਗਏ ਨਾ ਤੁਹਾਡੇ ਬੰਦੇ ਕੱਲ ਹੀ ਗਏ ਕਿਹੜੇ ਵੇਲੇ ਪੜਾਈਏ ਤੇ ਕਿਹੜੇ ਵੇਲੇ ਸਕੂਲ ਜਾਈਏ ਜੀ ਅਸੀਂ ਕਿਹੜੇ ਵੇਲੇ ਬੱਚੇ ਤਿਆਰ ਕਰਕੇ ਦੇਈਏ ਸਵੇਰ ਦੇ ਇੱਥੇ ਬੈਠੇ ਹੈਗੇ 6 ਵਜੇ ਦੇ ਲੰਚ ਲਾ ਕੇ ਸਾਨੂੰ ਕਣਕ ਨਹੀਂ ਮਿਲਦੀ ਇਕੱਠਾ ਕਣਕ ਦਾ ਮਿਲਣਾ ਮੈਡਮ ਪਤਾ ਕੀ ਗੱਲ ਹੈ ਇੰਨੀ ਤਾਂ ਕਣਕ ਨਹੀਂ ਹੁੰਦੀ ਜਿੰਨੇ ਦੀ ਦਿਹਾੜੀ ਚਲੀ ਜਾਂਦੀ ਹੈ ਇਹਨਾਂ ਦੀ ਆ ਸਾਰੇ ਮਜ਼ਦੂਰ ਤੱਕ ਤੁਸੀਂ ਆਪ ਹੀ ਸੋਚੋ ਇਹ ਕਿਵੇਂ ਗੁਜ਼ਾਰਾ ਹੋਊਗਾ ਬਰਿਆਦ ਹੀ ਕਰਦੇ ਅਸੀਂ ਰਾਤੀ ਮੈਡਮ ਕੀ ਹੋਇਆ ਜਦੋਂ ਮੈਂ ਇੱਥੋਂ ਸਾਰਾ ਦਿਨ ਕਹਿ ਰਿਹਾ ਮੈਂ ਰਾਤੀ ਗਿਆ ਜੀ ਕਣਕ ਲੈਣ ਠੀਕ ਹੈ ਸੋਨੂੰ ਬਟਲਾ ਬੈਠਾ ਜੀ ਨਾਲ ਆਹ ਡਿਪੂ ਵਾਲਾ ਸੋਨੂੰ ਇੱਥੇ ਕੇਰਾ ਰੋਡ ਤੇ ਦੋ ਭਰਾ ਸੀ ਮੈਂ ਕਣਕ ਮੰਗੀ
ਕਹਿੰਦਾ ਤੈਨੂੰ ਕਹਿ ਤਾ ਇੱਕ ਵਾਰੀ ਕਹਿ ਤਾ ਕਣਕ ਹੈ ਨਹੀਂ ਗੀ 10 ਵਾਰੀ ਪੁੱਛਣਾ ਹੈ ਕਹਿੰਦਾ ਕੱਢੋ ਡੰਡਾ ਭੈਣ ਚੋ ਦੇ ਮਹਾਰਾਜ ਦੇ ਸਾਲੇ ਦੇ ਕੁੱਤੇ ਤਾਂ ਲੱਗੇ ਗਾਲਾਂ ਕੱਢੀਆਂ ਹੀ ਉਹਨੇ ਮੁੜ ਕੇ ਮੈਂ ਮੇਰੇ ਮੁੰਡੇ ਲੈ ਗਿਆ ਤੋਂ ਫਗ ਰਹੀ ਆ ਵਾੜਦਾ ਹੀ ਆ ਸੋਨੂੰ ਬਟਨਾ ਐਨ ਕੰਜ ਵਾਲੇ ਤੇ ਕੈਰੋ ਰੋਡ ਮੈਨੂੰ ਗਾਲਾਂ ਕੱਢੀਆਂ ਹੀ ਉਹਨੇ ਧਮਕੀ ਦਿੱਤੀ ਸਾਰਿਆਂ ਦਾ ਮੈਡਮ ਆਈਏ ਹਾਲੇ ਧਮਕੀਆਂ ਦਿੰਦੇ ਹੀ ਉਤੋਂ ਕੋਈ ਨਹੀਂ ਅੱਜ ਦਾ ਅਸੀਂ ਇੱਥੇ ਮਜ਼ਦੂਰ ਜਿਹੜੇ ਹੈਗੇ ਨਹੀਂ ਇੱਥੇ ਕੱਲ ਨੂੰ ਤੁਹਾਡੀ ਕਾਰਵਾਈ ਇੱਕ ਰੀਟਰ ਚ ਕੰਪਲੇਂਟ ਸਾਰਿਆਂ ਦਿੱਤੀ ਸਾਨੂੰ ਤੋਂ ਆਇਆ ਕਹਿੰਦੇ ਸਾਡੇ ਤੋਂ ਪੈਸੇ ਮੰਗਦੇ ਆ ਆਟਾ ਅਸੀਂ ਕਰਿਆਨੇ ਦੁਕਾਨ ਵਾਲੇ ਤੇ ਅਸੀਂ ਜਾ ਕੇ ਦੇਖ ਲਓ ਮੈਂ ਕਿਹਾ ਰੀਟਰ ਚ ਦਿੱਤਾ ਸਾਨੂੰ ਦੇਖ ਕੇ ਇੱਕ ਮਿੰਟ ਵੀਰੇ ਯਾਰ ਇੱਕ ਮਿੰਟ ਖੜ ਜਾ जो कणक डिपू वाले घरे पई है ठीक है ਅਸੀਂ ਉਹਨੂੰ ਜਾ ਕੇ ਕਹਿੰਦੇ ਵੀ ਕਣਕ ਦੇ ਉਹ ਕਹਿੰਦਾ ਇਹ ਤਾਂ ਪਰਚੀਆਂ ਕੱਟੀਆਂ ਹੋਈਆਂ ਜਿਹੜੇ ਇਦਾਂ ਕਰਦੇ ਉਹਨਾਂ ਦੇ ਲਾਇਸੈਂਸ ਜੇ ਪਰਚੀਆਂ ਕੱਟੀਆਂ ਹੋਈਆਂ ਪਰਚੀ ਕੱਟੀ ਹੋਵੇ ਤਾਂ ਬੰਦਾ ਕਣਕ ਚੜਦੇ ਮੈਡਮ ਉਹਦੇ ਕੋਲ ਡਿਪੂ ਵਾਲੇ ਕੋਲ ਅਸੀਂ ਰਾਤੀ ਠਾਣੇ ਗਏ ਆ ਉਹ ਕਹਿੰਦੇ ਉੱਥੇ ਜਾਓ ਤੁਸੀਂ ਐ ਕਰੋ ਸਾਡੇ ਨਾਲ ਗੱਡੀ ਲੈ ਕੇ ਰਾਤੀ ਮੈਂ ਠਾਣੇ ਗਿਆ ਜੀ ਮੇਰੇ ਗੱਲ ਪਏ ਮੈਡਮ ਮੇਰੇ ਨਾਲ 10 ਕਿਲੋਮੀਟਰ ਦੀ ਗੱਲ ਤੋਂ ਘੱਟ ਮਿਲ ਜੇ ਨਾ ਇਹ ਕਹਿੰਦੇ ਇਹ ਤਾਂ ਪੈਸੇ ਮੰਗਦਾ ਇਹਦਾ ਮਤਲਬ ਖਰੀਦ ਦੇ ਕਣਕ ਜੇ ਪੈਸੇ ਮੰਗਦਾ ਹੈ ਕਣਕ ਖਰੀਦ ਦੇ ਮੈਂ 5 ਮਿੰਟ ਤੁਸੀਂ ਕੋਈ ਪੈਸੇ ਮੰਗਦਾ ਹੈ ਕਣਕ ਖਰੀਦ ਦੇ ਡੇਲੀ ਮੈਂ 2 ਕਿਲੋ ਉਹਨੂੰ ਤੁਸੀਂ ਕਰਨ ਨੂੰ ਸਭ ਕੁਝ ਕਰ ਸਕਦੇ ਹੋ 1 ਮਿੰਟ ਦੇ ਵੀ ਹੋ ਜੂਗਾ ਜੀ ਕਰੋ 1 ਮੈਂ ਪਤਾ ਕੀ ਗੱਲ ਹੈ ਸਰਕਾਰੀ ਸਕੂਲ ਕੋਲੇ ਕੁੜੀਆਂ ਨੇ ਗੱਡੀ ਲੈਣ ਤੁਸੀਂ ਸਿਰਫ ਆਰਡਰ ਦੇਣਾ ਤੁਸੀਂ ਆਪ ਨਹੀਂ ਕੁਝ ਕਰਨਾ ਸਿਰਫ ਤੁਸੀਂ ਆਰਡਰ ਦੇਣਾ ਮੈਡਮ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ आम आदमी का बंदा बहिंदा फिर कणक कटी जाती है यह की मतलब होया जी अज तक अकाली पार्टी आई है कांग्रेस पार्टी आई है ਕਦੇ ਉਹਨਾਂ ਦਾ ਬੰਦਾ ਆ ਕੇ ਇੱਕ ਰੇਟਨ ਚ ਦੇਤਾ ਸੀ ਤੁਸੀਂ ਨਹੀਂ ਸਰ ਮੇਰੀ ਗੱਲ ਸੁਣੋ ਨਹੀਂ ਨਹੀਂ ਲਿਖ ਕੇ ਦੇ ਦਿਓ ਨਾਲ ਅਸੀਂ ਲਿਖ ਵੀ ਸਾਹਿਬ ਦੇ ਧਿਆਨ ਚ ਲਿਆਉਂਦੇ 300 ਮਜ਼ਦੂਰ ਨੇ ਇਹ ਗੱਲ ਲਿਖ ਰੱਖੀ ਆ ਬਕਾਇਦਾ ਸੈਨ ਹੈ ਠੀਕ ਹੈ ਜੀ ਪੇਪਰ ਦੇ ਮਜ਼ਦੂਰ ਯੂਨੀਅਨ ਦੇ ਹਾਂਜੀ ਹਾਂਜੀ ਉਹ ਯੂਨੀਅਨ ਖੜੀ ਪੱਤਰਕਾਰ ਦਾ ਮੈਂ ਨਾਮ ਭੁੱਲ ਗਿਆ ਕੀ ਨਾ ਤੁਹਾਨੂੰ ਦੱਸ ਦਿੰਦਾ ਦੋ ਮਿੰਟ ਠੀਕ ਹੈ ਅਸੀਂ ਜਾ ਕੇ ਉੱਥੇ ਉਧਰ ਵੀ ਗਏ ਆ ਬੀਬੀ ਜੀ ਵੱਲ ਨਹੀਂ ਮਿਲੇ ਚਲੋ ਜਦੋਂ ਇਹ ਹੈ ਹੀ ਨਹੀਂ ਤੇ ਕਿੱਥੇ ਮਿਲਣਗੇ ਹਾਂਜੀ ਹਾਂਜੀ ਦੂਸਰੀ ਗੱਲ ਇਹ ਆ ਵੀ ਅਸੀਂ ਨਾ ਤਾਂ ਸਾਡੀਆਂ ਕਾਪੀਆਂ ਬਣੀਆਂ ਹੈ ਆ ਕਣਕ ਜਿਹੜੀ ਸਾਨੂੰ ਸੌਖੀ ਮਿਲਣ ਲੱਗੀ ਮੜੀ ਜੀ ਉਦੋਂ ਅਗਲੇ ਗਾਲਾਂ ਕੱਢ ਲੱਗ ਜਾਂਦੇ ਆ ਤੇ ਸਰ ਮੈਂ ਗਵਾਹ ਹਾਂ ਇਸ ਗੱਲ ਦਾ ਵੀ ਉੱਥੇ ਮਸ਼ੀਨ ਤੁਹਾਨੂੰ ਮੈਂ ਦਿਖਾ ਦੂੰਗਾ ਜਿੱਥੇ ਜਿਹੜਾ ਡਿਪੂ ਵਾਲਾ ਕਹੂਗਾ ਵੀ ਮਸ਼ੀਨ ਹੈ ਮਸ਼ੀਨ ਉੱਥੇ 2 ਕਿਲੋ ਆਟਾ ਲੈ ਕੇ ਆਉਂਦੇ ਸਰ ਅਸੀਂ ਇੱਥੇ ਕਿੰਨੀਆਂ ਪਰਚੀਆਂ ਕੱਟੀਆਂ ਤੇ ਰਾਤ ਨੂੰ ਕਿੰਨੇ ਦਿਨ ਕਿੰਨੀਆਂ ਨੇ ਅੱਛਾ ਕਣਕ ਜਿਹੜੀ ਟਰਾਲੀ 'ਚੋਂ ਸਿੱਧੀ ਵੰਡਣੀ ਹੈ ਨਾ ਸਰ ਸਿੱਧੀ ਵੰਡਣੀ ਹੈ ਜਿਹੜੀ ਉਹ ਗਲਤ ਹੈ ਪਤਾ ਕਿਉਂਕਿ ਜੀ ਜੇ ਅਗਰ ਕੰਡਾ ਲੱਗਿਆ ਹੋਵੇ ਕੰਡੇ 'ਤੇ ਤੁਲ ਕੇ ਗੱਟਾ ਜਾਵੇ ਅਗਲੇ ਦੇ ਘਰੇ ਕੋਈ 29 ਕਿਲੋ ਦਾ ਗੱਟਾ ਜਾਂਦਾ ਕੋਈ ਕਿੰਨੇ ਦਾ 28 ਕਿਲੋ ਇਹ 29 ਗਲਤ ਤੋਲ ਕੇ ਦਿੰਦੇ 30 ਕਿਲੋ ਦਾ ਗੱਟਾ ਆਉਂਦਾ ਹੈ ਮੰਡੇ ਦੇ ਆਈ ਹੋਈ ਅੰਦਰ ਹੀ ਆਪ ਤੋਲ ਕੇ ਦਿੰਦੇ ਉਹ ਚੈਕਿੰਗ ਜਿਹੜੀ ਡੀ ਸਾਹਿਬ ਨੂੰ ਲੈ ਕੇ ਆ ਸਾਡੇ ਸਾਰੇ ਸਾਰੀ ਚੈਕਿੰਗ ਕਰਕੇ ਡੀਸੀ ਸਾਹਿਬ ਨੂੰ ਭੇਜੀ ਜਾਊਗੀ ਤੁਸੀਂ ਭਰੋਸਾ ਗੱਲ ਤਾਂ ਮੰਨੋ ਨਾ ਤੋ ਵਿਸ਼ਵਾਸ ਅਸੀਂ ਮੰਨਦੇ ਸਾਨੂੰ ਆਪ ਤਾਂ ਹੋਵੇ ਮੇਲ ਵਿਸ਼ਵਾਸ ਅਸੀਂ ਮੰਨਦੇ ਇੱਕ ਦਿਨ ਦਾ ਤੁਸੀਂ 4 ਵਜੇ ਸਨੇ ਲੱਗੇ ਅਸੀਂ ਮੰਨਦੇ ਇਹ 10 ਵਜੇ ਹੁੰਦੀ ਹੈ ਮਜ਼ਾਕ ਹੋਰ ਕਰਦੇ ਆ ਡੀਸੀ ਸਾਹਿਬ ਸਾਡੇ ਦੇ ਇੱਕ ਦਿਨ ਦਾ ਟਾਈਮ ਕੋਈ ਨਹੀਂ ਸਾਰੇ ਮਜ਼ਦੂਰ ਆ ਟਾਈਮ ਦਿੰਦੇ ਆ ਅੱਜ ਰਾਜੀ ਕਰੋ ਸਾਡੇ ਅੱਜ ਮੇਰੇ ਕੋਲ ਟਾਈਮ ਹੈ ਨਹੀਂ ਗਾ ਅੱਜ ਮੇਰੇ ਕਿਸੇ ਨੇ ਭਾਈ ਆਪਾਂ ਜਨਾਈ ਨਹੀਂ ਕਰਦੇ ਇੱਕ ਦਿਨ ਦਾ ਟਾਈਮ ਕੋਈ ਗੱਲ ਨਹੀਂ ਸੁਭਾਨ ਅੱਲਾਹ ਪੰਜ ਦਿਨ ਦਾ ਇੱਕ ਗੱਲ ਸੁਣੋ ਮੇਰੀ ਇੱਕ ਦਿਨ ਦਾ ਟਾਈਮ ਦੇ ਦਿਓ ਕੱਲ ਤੋਂ ਡਾਲੋ ਅਸੀਂ ਅਸਲ ਸਾਡੀ ਗੱਲ ਇੱਕ ਦਿਨ ਦੇ ਦਿਨ ਖਾ ਕੇ 10 ਦਿਨ ਸਾਰ ਕੇ ਆ ਜਾ ਸਾਰੇ ਇਹ 10 ਮਹੀਨਿਆਂ ਦੇ ਲੋਕ ਖੜੇ ਆ ਪਹਿਲਾਂ ਬਜ਼ੁਰਗ ਬੰਦੇ ਖੜੇ ਨੇ ਸਾਰੇ ਕਿਤੇ ਵਿੱਚ ਸਾਰੇ ਸਾਰੇ ਧਰਨਾਕਾਰੀਆਂ ਦੀ ਗੱਲਬਾਤ ਸੁਣ ਲਈ ਸਾਡੇ ਕੋਲ ਤਹਿਸੀਲਦਾਰ ਸਾਹਿਬ ਆਏ ਨੇ ਗੱਲਬਾਤ ਕੀਤੀ ਹੈ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਡਿਪੂ ਹੋਲਡਰ ਕਿਸ ਤਰ੍ਹਾਂ ਦੀਆਂ ਮਨਮਾਨੀਆਂ ਕਰਦੇ ਨੇ ਕਿਸ ਤਰ੍ਹਾਂ ਇਹਨਾਂ ਦੀ ਖੱਜਲ ਖੁਆਰੀ ਹੁੰਦੀ ਹੈ ਅਤੇ ਮੈਡਮ ਕੀ ਕਹਿਣਾ ਚਾਹੋਗੇ ਜੀ ਕਾਫੀ ਸ਼ਿਕਾਇਤਾਂ ਤੁਹਾਡੇ ਕੋਲ ਆਈਆਂ ਹੈਗੀਆਂ ਹਾਂਜੀ ਮੈਂ ਨਾ ਇਹ ਮੇਰੇ ਕੋਲ ਕੱਲ੍ਹ ਆਏ ਸੀਗੇ ਜੀ ਕੱਲ੍ਹ ਅਤੇ ਅੱਜ 'ਚ ਮੈਂ ਬਹੁਤ ਬਿਜ਼ੀ ਸੀਗੀ ਮੈਂ ਇਹਨਾਂ ਨੂੰ ਕੱਲ੍ਹ ਤਾਂ ਟਾਈਮ ਦਿੱਤਾ ਸੀ ਆਪਾਂ ਕੱਲ੍ਹ ਨੂੰ ਮੈਂ ਤੁਹਾਡੇ ਨਾਲ 11 ਵਜੇ ਤੋਂ ਤੁਹਾਡੇ ਨਾਲ ਹੋਵਾਂਗੀ ਮੌਕੇ 'ਤੇ ਜਾ ਕੇ ਡਿਪੂ ਹੋਲਡਰਾਂ ਦੇ ਕੋਲ ਜੋ ਜੋ ਤੁਹਾਡੀਆਂ ਸ਼ਿਕਾਇਤਾਂ ਆਉਣੀਆਂ ਉਹਨਾਂ ਦੇ ਮੌਕੇ 'ਤੇ ਨਿਪਟਾਰਾ ਕੀਤਾ ਜਾਵੇਗਾ
अपने को ले आई होने प्रॉब्लम अपनी दसी नी जे अपन पहला दस दे पहला हल कर दे विश्वास दवाया गया धरनाकारियों बनती कारवाई जी होगी कल मैडम कहते खुद जाके डिपू चैक करांगे कोटा चैक किया जाएगा भी किन्ना कोटा डिपू होल्डर के कोल है किन्नी कणक वंड दी गई है कल तक का टाइम दिता गया धरनाकारियों शांत असी भी अपील करते हैं भी लोगों तुहाडी खज्जल खुआरी भी हुंदी है पर लोगों की खज्जल खुआरी भी हुंदी है तुहाडा जिहड़ा मैसेज सी उह सरकार कोले नुमाइंदियां कोले पहुँच के उन्होंने तुहानूं विश्वास दवाया जल्दी इसका हल किया जाऊगा। कैमरा पर्सन अमद के नाल हरदीप सिंह मलोट।